वाहेगुरु जी का खालसा वाहेगुरु जी की फतेह। बाबा जी तुसी की कहना चाहुंदे जे सिख कौम दे योधियां नूं कि जिहड़े अजे भी घरे बैठे आ ते अमृत नहीं छकदे पे, उन्हां बारे पहला गल दसो। वाहेगुरु जी का खालसा ते वाहेगुरु जी की फतेह। मैं नौजवानां नूं इक अपील करदा गुरु दा वास्ता पा के, जिहड़े कहिंदे आ भी हजे समें नूं डीकदे आ दुश्मन, तो लोग तो कहिंदे हुंदे सी थोड़े घरे आ गए, हुण तां थोड़े मोढ़िआं ते चढ़ गए आ के बह गए। जिहड़े लोग कहिंदे आ ना भी इह गल्लां गर्म ते तत्तियां करदे आ, अजे तुसीं नतीजे भुगते नहीं। संत बाबा जरनैल सिंह ने दिल्ली च कहा सी, ओ सिखो थोड़े की काम कारोबार, उहदे बड़ियां फैक्ट्रियां लगियां, 2000 दी बोतल पीने आ, बड़ियां वड्डियां गड्डियां, उहदा घर आंदा कोठियां बड़ियां वड्डियां, आंदा सामने उत्ते भी घरे कुछ रखे भी कली लाण टीके पाए जाने आ। बिलकुल, उहदा भी इहो जिहा समां आऊगा थोड़े टायर गला च पा पा थोनू साड़नगे, ते फिर ओह ना तो कोठियां काम आईया, ना कारां काम आईया, ना फ्रिजां आईया। तुसीं वेख्या भी जो हाल दिल्ली च कीता है, जेहड़े अज इह हिंदू कहिंदे आ आ दो तीन, तां इक तां चगल आ गंद जिहड़ा मांडा लुधियाणे वाला, ते इक आ जिहड़ा सूर सी ते ओह नाली च गया, समझा गई। ओह कहिंदा भी तुसीं मोबाइल ना रखो, तुसीं पिस्तौल कढ के विखाउंदा भी असीं ना इह गुलाम है, फौज थोड़े कोले, CRP थोड़े कोले, खजाना हिंदुस्तान दा बैंक ना थोड़े कोले, रेलवे थोड़े कोले, जिन्हां दा राज भाग है सिखो कहिंदे असीं गुलाम है, ते जिन्हां दे कोले कुछ नहीं है उहनां नूं थोनू ओह याद समझदे आ। जेकर असीं याद हुंदे ਤੇ ਸਾਡੇ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋ ਜਾਂਦਾ, ਜੇ ਸਾਡਾ ਘਰ ਹੁੰਦਾ ਨਾ, ਬਿਲਕੁਲ ਬਿਲਕੁਲ, ਸਾਡਾ ਘਰ ਨਹੀਂ ਸੀ, ਬਿਲਕੁਲ। ਫਿਰ ਸਾਡੇ ਵਿੱਚੋਂ ਉਹਨਾਂ ਨੇ ਗਦਾਰ ਤਿਆਰ ਕੀਤੇ, ਬਿਲਕੁਲ, ਤੇ ਜਿਨ੍ਹਾਂ ਨੂੰ ਪ੍ਰਕਾਸ਼ ਚੰਦ ਨਰੇਨੂ, ਪ੍ਰਕਾਸ਼ ਚੰਦ ਬਾਦਲੀ, ਹਾਂਜੀ, ਉਹ ਤਿਆਰ ਕੀਤਾ ਕਿ ਜਿਹਨੇ ਨੀਲੇ ਪੱਗ ਦੇ ਵਿੱਚ ਪੰਥ ਦਾ ਬਹੁਤ ਨੁਕਸਾਨ ਕੀਤਾ ਉਹਨੇ ਨਰੇਨੂ ਨੇ। ਹੁਣ ਜਿਹੜਾ ਅੱਜ ਸਮਾਂ ਅੰਮ੍ਰਿਤ ਪਾਲ ਦੇ ਨਾਲ ਐਲਰਜੀ ਨਹੀਂ ਗੌਰਮੈਂਟ ਨੂੰ, ਹਿੰਦੂਆਂ ਨੂੰ, ਹਾਂਜੀ ਹਾਂਜੀ, ਹਿੰਦੂ ਕੋਈ ਮਾੜੇ ਨਹੀਂ, ਹਿੰਦੂ ਸਾਡੇ ਵਿੱਚ ਬਹੁਤ ਚੰਗੇ ਬੰਦੇ ਆ, ਬਸ ਕੁਛ ਲੋਕ ਇੱਕ ਤਾਂ ਗੰਜਾ ਜਿਹਾ ਲੁਧਿਆਣੇ ਦਾ ਉਹ ਕੁਛ ਗੱਫਾ ਭਾਲਦਾ, ਜਦ ਹੀ ਉਹਨੂੰ ਅੱਗ ਲੱਗੀ ਹੋਈ ਹੈ, ਇੱਥੇ ਇੱਕ ਗੰਦ ਮੰਡ, ਤੇ ਜਿਹੜੀ ਗੱਲ ਹੁਣ ਤੂੰ ਕੀਤੀ ਆ ਇਹ ਅੰਮ੍ਰਿਤ ਛਕਣ ਤੋਂ ਐਲਰਜੀ ਹੈ ਇਹਨਾਂ ਗੰਦਾਂ ਨੂੰ, ਜਿਹੜੇ ਗੰਦ ਅੰਮ੍ਰਿਤ ਪਾਲ ਦੇ ਉਲਟ ਬੋਲਦੇ ਆ। ਮੇਰਾ ਤੁਹਾਡੇ ਚੈਨਲ ਤੇ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ, ਸਿੰਘੋ ਤੁਸੀਂ ਅੰਮ੍ਰਿਤ ਛਕੋ, ਦੋ ਕਛਹਿਰੇ, ਇੱਕ ਚੋਲਾ, ਇੱਕ ਦਸਤਾਰ ਤੇ ਇੱਕ ਖੰਡਾ। ਬਾਪੂ ਕੱਢੀ ਨਾ ਕਿ ਮੈਂ ਕੱਢੀ ਸੀ, ਨਹੀਂ ਨਹੀਂ, ਮੈਂ ਤਾਂ ਅਸੀਂ ਰੱਖਣਾ ਕੱਢ ਕੇ, ਜਿਹਨੂੰ ਜਿਹਨੇ ਮੈਨੂੰ ਪੁੱਛਣਾ ਹੈ ਉਹ ਪੁੱਛ ਲੈ, ਇੱਕ ਖੰਡਾ ਫਿਰੀ ਦੇਣਾ, ਜਿੰਨੇ ਨੌਜਵਾਨ ਨਿੰਗ ਸਿੰਘ ਸਜਣਗੇ, ਨਿੰਗ ਬਾਣੇ ਚ ਆਉਣਗੇ, ਉਹਨਾਂ ਨੂੰ ਇਹ ਪੰਜੇ ਚੀਜ਼ਾਂ ਫ੍ਰੀ ਮਿਲਣਗੀਆਂ। ਮੇਰਾ ਨੰਬਰ 97824-3015, ਮੁਕਤਸਰ ਆ ਜਾਓ, ਉੱਥੇ ਆ ਕੇ ਦੋ ਕਛਹਿਰੇ, ਚੋਲਾ, ਦਸਤਾਰ ਤੇ ਖੰਡਾ ਇਹ ਲੈ ਜਾਓ, ਗੱਤਕਾ ਸਿੱਖੋ। ਸਮਾਂ ਬੜਾ ਭਿਆਨਕ ਆ ਰਿਹਾ ਤੁਹਾਡੇ ਤੇ, ਸਮਝਾ ਗਈ। ਤੁਸੀਂ ਫਿਰ ਕਹਿੰਦੇ ਨਰਮ ਦਲੀਆਂ ਨੇ ਵੀ ਬਾਬਾ ਜੀ ਹੁਣ ਕੀ ਕਰੀਏ, ਬਾਬਾ ਜਰਨੈਲ ਸਿੰਘ ਆਵੇ ਜਦੋਂ ਸਮਾਂ ਸੀ ਉਹਦੇ ਨਾਲ ਸਾਂਭਿਆ, ਤੇ ਬਾਬਾ ਜਰਨੈਲ ਸਿੰਘ ਹੁਣ ਕੀ ਕਰੇ, ਹੁਣ ਪੱਗ ਲਵਾ ਕੇ ਆ ਜਾਂਦੇ, ਅਸੀਂ ਸਾਡੀ ਪੱਗ ਲਾ ਲਈ, ਤੇ ਪੱਗ ਮੇਰੀ ਨੀ ਕੋਈ ਲਾਉਂਦਾ ਗਾ, ਮੇਰੀ ਕੋਈ ਲਾਵੇ ਹੈ ਪੱਗ, ਉਹ ਸਮਾਨ ਪਹਿਲਾਂ ਸਿਵਿਆਂ ਚ ਰੱਖ ਕੇ ਆਵੇ ਜਿਹਨੇ ਪੱਗ ਸਿੱਖਾਂ ਦੀ ਲਾਉਣੀ ਹੈ। ਜਿਨ੍ਹਾਂ ਦੀਆਂ ਤੁਸੀਂ ਧੀਆਂ ਭੈਣਾਂ ਛੜਾ ਛੜਾ ਕੇ ਘਰਾਂ ਚ ਭੇਜੀਆਂ, ਤੇ ਅੱਜ ਉਹ ਤੁਹਾਡੀਆਂ ਪੱਗਾਂ ਲਾਉਣ, ਤੁਸੀਂ ਮਰ ਜਾਓ, ਤੁਸੀਂ ਸਿੱਖ ਨਹੀਂ ਗਏ, ਜਿਹੜੇ ਅੱਜ ਵੀ ਬੜੀਆਂ ਗੋਲ ਪੱਗਾਂ ਵਾਲੇ, ਤੇ ਜਿਹੜੇ ਅਕਾਲੀ ਦਲ ਨੂੰ ਕਹਿੰਦੇ ਇੱਕ ਅਕਾਲੀ ਦਲ ਹੈ, ਜਿਨ੍ਹਾਂ ਦੇ 14-14 ਜੀ ਬਾਦਲ ਨੇ ਸ਼ਹੀਦ ਕਰਾਏ ਹੈ, ਤੇ ਅੱਜ ਉਹ ਵੀ ਬਾਦਲ ਦੇ ਛਿੱਟੇ ਮਾਰਦੇ ਆ, ਉਹ ਵੀ ਬਾਦਲ ਦੇ ਮਰ ਜਾਓ ਕੋਈ ਖਾ ਕੇ। ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਕਰਾਈ, ਇੰਨਾ ਬਲਾਤਕਾਰੀ ਸਰਸੇ ਵਾਲੇ ਤੋਂ ਬਾਦਲ ਨੇ, ਤੇ ਤੁਸੀਂ ਅੱਜ ਵੀ ਛਿੱਟੇ ਬਾਦਲ ਦੇ ਮਾਰਦੇ, ਤੁਸੀਂ ਦੱਸਾਂ ਕਿਹੜੇ ਮੂੰਹ ਨਾਲ ਕਰੋਗੇ ਗੁਰੂ ਅੱਗੇ? ਬਿਲਕੁਲ, ਜਿੱਦਣ ਤੁਸੀਂ ਮਰੇ ਵੀ ਸਾਨੂੰ ਦਰਗਾਹ ਦੇ ਵਿੱਚ ਮਾਰਿਆ, ਸਾਨੂੰ ਥਾਂ ਦੇ, ਤੁਹਾਨੂੰ ਛਿੱਤਰ ਇੱਥੇ ਵੀ ਮਿਲਦੇ ਪੈਂਦੇ ਆ, ਤੈਨੂੰ ਛਿੱਤਰ ਤੁਹਾਨੂੰ ਗਾਹ ਵੀ ਪੈਣਗੇ, ਤੁਹਾਨੂੰ ਬਾਦਲ ਨੇ ਨੀ ਉੱਥੇ ਛੱਡਣਾ, ਤੁਸੀਂ ਗੁਰੂ ਵਾਲੇ ਬਣ ਜਾਓ। ਇਹਨਾਂ ਨਾਲ ਜੋ ਹੋਈ ਹੈ
ठंडी तो कर दिंदा हुंदा सी गल करो बेचारा मर गया एक दिन करी जांदा सीगा भी ना मेरी रसोई भीड़ी है बाबा मैडम भी रसोई मेरी ना भीड़ी है मैं खुली करवानी है भी 80-80 डॉलर दियो रसोई तो जो एक करी खुली हो जाए दोबारा भीड़ी होंगी नहीं होंगी क्यों कि मैं भीड़ी होगी रसोई तो खुली सिंह कर गया ठंडा भी मेरे ख्याल पानी पुनी तो रात नार जो सलूने च लड़ते हो जेड़ा कहना है भी तत्तियां गल्ला करदे आ तू ठंडा ही रह बैठा रह जेड़ा कहना है भी इथे शहीदी दित्ती तो कुछ बनदा नहीं बिलकुल है ते सुखे जिंदे रहन पुछगा बिल्कुल भी तेरिया दलीलां दे नाल ओनू गड्डी चढ़ाया सी बिल्कुल जेडी माया तू गुरु ग्रंथ साहिब दे नां ते कठी कीती है ऐश करदा है ये दूजी कापी है सरसे वालियां दी दूजी कापी भुलेखे च ना जे एक कुत्ता चैनल वाला जेड़ा उत्थे बैठा है नेकी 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 जे दोवे एह सारे टॉट है गवर्नमेंट दी है भी एदे एरिया च बलात्कारियां ने गुरु ग्रंथ साहिब दे उत्ते बह के पाड़िया ओ मुंडे पाड़िया एदियां जेड़ियां किथे कमांडो किथे दे 20 लाखे दी एदे फाइलों किधर गए समझा जी ये गड्डिया भर भर के अगे पिछे जाते है और बाबा ओ गया बाबा किसे शहीद परिवार दा एक जी नू पुछो उन्हां दे तरपालां पाइयां करां ते घर नहीं रह गए एक सिंह सी ओदे 3 जी शहीद होए तरपाल पाई ओ रक्षा बह के रोटी खांदा है इन्हां कोल 3-3 करोड़ दी गड्डियां भी ये किसे शहीद परिवार दे घरे गया ਜਿਨ੍ਹਾਂ ਦੇ ਪਰਿਵਾਰ ਜਾੜੇ ਗਵਰਨਮੈਂਟ ਇਹ ਕੁੱਤੇ ਰੱਖ ਸਕਦਾ ਵੱਡੇ ਵੱਡੇ ਉਹ ਕੁੱਤਿਆਂ ਦੇ ਜਦੋਂ ਕੰਮ ਹੀ ਕੁੱਤਿਆਂ ਦੇ ਉਹਨਾਂ ਦੀਆਂ ਕੰਮ ਹੀ ਕੁੱਤਿਆਂ ਦੇ ਨਾਲੇ ਉਹ ਕੁੱਤਾ ਇਹਦਾ ਮੂੰਹ ਚੱਟੀ ਜਾਂਦਾ ਨਾਲੇ ਉਹ ਕੁੱਤਾ ਮੂੰਹ ਚੱਟੀ ਜਾਂਦਾ ਸੀਗਾ ਨਾਲੇ ਉਹਨੂੰ ਪਰੇ ਕਰੇ ਫਿਰ ਚੱਟ ਕੇ ਮੂੰਹ ਇਹਨੇ ਬੜਾ ਸੋਹਣਾ ਬਣਾਇਆ ਚਟਾਉਣ ਵਾਸਤੇ ਜਦੋਂ ਗੁਰੂ ਦਾ ਸਿੱਖ ਅੱਜ ਤੋਂ 15 ਸਾਲ ਸਾਡੇ ਮੁਕਤਸਰ ਪਹਿਲਾਂ ਗਿਆ ਸੀ ਇੱਕ ਟਕਸਾਲੀ ਸਿੰਘ ਹੈ ਬਰਲਾਜ ਸਿੰਘ ਮੈਨੂੰ ਆਂਦਾ ਯਾਰ ਇਹ ਚ ਕੋਈ ਕਰਾਮਾਤ ਹੈ ਬਹੁਤ ਇੰਨਾ ਇਕੱਠ ਹੁੰਦਾ ਮੈਂ ਕਿਹਾ ਜਿੰਨਾ ਬੇੜਾ ਗਰਕ ਇਹ ਕਰੂਗਾ ਨਾ ਕੌਮ ਦਾ ਉਹਨਾਂ ਸਰਸਿਆਂ ਨੇ ਨਹੀਂ ਕਰਨਾ ਮੈਨੂੰ ਨਹੀਂ ਇਹਨੇ ਬਾਬਾ ਬੜਾ ਕੀਤਾ ਤੂੰ ਮੈਥੋਂ ਪੁੱਛ ਤੈਨੂੰ ਤਾਂ ਪਤਾ ਹੀ ਨਹੀਂ ਮੈਨੂੰ ਆਂਦਾ ਉਹ ਕਿਵੇਂ ਮੈਂ ਕਿਹਾ ਵੀ ਜਦੋਂ ਇਹ ਅੰਮ੍ਰਿਤ ਛਕਾਉਂਦਾ 100 ਸਿੰਘ ਅੰਮ੍ਰਿਤ ਛਕੇ ਨਾ ਤੇ ਟਕਸਾਲ ਦੇ ਸਿੰਘ ਹੋਣ 5 ਘੰਟੇ ਲੱਗ ਜਾਂਦੇ 100 ਸਿੰਘ ਤੇ ਢਾਈਆਂ ਘੰਟੇ ਤੇ ਨਾ ਇਹਦੇ ਤਾਂ ਇਹ ਪ੍ਰਚਾਰ ਕਰਦਾ 500 ਨੂੰ ਛਕਾ ਕੇ ਅਗਲੇ ਪਾਸੇ ਲਾ ਲੈਂਦਾ 5 ਪਿਆਰੀ ਬਿਲਕੁਲ 500 ਬੰਦਾ ਜਹਾਜ਼ ਤੇ ਚੜ ਗਿਆ ਤੇ ਜਦੋਂ ਜਹਾਜ਼ ਚੜ ਜਾਂਦਾ ਤੇ ਡਿੱਗ ਜਾਂਦਾ ਨਹੀਂ ਪਤਾ ਲੱਗਦਾ ਕਿੱਥੇ ਮੈਨੂੰ ਅੱਗੀ ਦਾ ਕੋਈ ਨਹੀਂ ਇਹਦਾ ਚੇਲਾ ਉਹਦਾ 20 ਲੱਖ ਹੈ ਉਹ ਕਿੱਥੇ ਸੁੱਤੇ ਪਏ ਹੈ ਵੀ 2.5 ਘੰਟੇ 500 ਨੂੰ ਕਿਵੇਂ ਅੰਮ੍ਰਿਤ ਛਕਾ ਦੇਣਗੇ ਇਹਦਾ ਕੱਲੀ ਫਾਰਮੈਲਿਟੀ ਉਹ ਜੇ ਇੱਕ ਦਿਨ ਕਰੀ ਜਾਵੇ ਬਈ ਬੱਦਲ ਗੱਜਿਆ ਇਹ ਗੱਲ ਸੁਣਨ ਵਾਲੀ ਹੈ ਆਂਦਾ ਜੀ ਉਹਦੇ ਘਰ ਵਾਲੀ ਮਰ ਗਈ ਆਂਦਾ ਵੀ ਬਹੁਤ ਅੱਗੇ ਤੰਗ ਕਰਦੀ ਸੀ ਥੱਲੇ ਨਹੀਂ ਸੀ ਮੈਨੂੰ ਟਿਕਣ ਦਿੰਦੀ ਹੁਣ ਮਰ ਗਿਆ ਨਹੀਂ ਉੱਤੇ ਗੱਜੀ ਜਾਂਦੇ ਹੀ ਇਹ ਉਹ ਬਿਜਲੀ ਨੂੰ ਘਰ ਵਾਲਾ ਬਣਾਈ ਜਾਵੇ ਬਿਜਲੀ ਨੂੰ ਜਿਹੜੀ ਤੇ ਗੱਲ ਬਿਜਲੀ ਨੂੰ ਘਰ ਵਾਲਾ ਤੇ ਨਾ ਤਾਂ ਉਹਦਾ ਪਿੰਡ ਦੱਸਦਾ ਵੀ ਕਿੱਥੋਂ ਦੀ ਸੀ ਉਹ ਕਿੱਥੋਂ ਦੀ ਤੇ ਨਾ ਉਹਦਾ ਨਾਂ ਦੱਸਦਾ ਹਾਂਜੀ ਹਾਂਜੀ ਇੱਕ ਦਿਨ ਜਨਾਨਾ ਦਾ ਕਰੀ ਜਾਵੇ ਉਹ ਇੱਕ ਸਿੰਘ ਸੀ ਉਹਨੇ 2 ਵਿਆਹ ਕਰਾ ਲਏ ਉਹਨੂੰ ਪੁੱਛਿਆ ਵੀ ਤੂੰ 2 ਵਿਆਹ ਕਿਉਂ ਕਰੇ ਉਹਦਾ ਇੱਕ ਕੁੱਟੂ ਕਿ ਮੈਨੂੰ ਦੂਜੀ ਛਡਾ ਲੂਗੀ ਉਹ ਤਾਂ ਜਨਾਨਾ ਜਾ ਉੱਥੇ ਸੀ ਜਾਵੇ ਤੇ ਜਿਹੜੇ ਉਹਦੇ ਚੇਲੇ ਉਹ ਕਰੀ ਹੈ ਆ ਤਾਂ ਇਹ ਕਥਾ ਕਰਦਾ ਨਹੀਂ ਬਿਲਕੁਲ ਇਹ ਸੁਣਨ ਵਾਲੇ ਵੀ ਇਹਦੇ ਉਹ ਜੇ ਫੋਲੋ ਹੈ ਇਹ ਸੁਣਾਉਣ ਵਾਲਾ ਵੀ ਉਹ ਹੈ ਵੇਣੇ ਹੁੰਦੇ ਬਾਬਾ ਐਵੇਂ ਕਰਦਾ ਇਹ ਨਾ ਹੌਲੀ ਹੌਲੀ ਜਿਵੇਂ ਸਰਸੇ ਵਾਲਾ ਛੱਡਦਾ ਸੀ ਨਾ ਉੱਤੇ ਰੱਖਦਾ ਸੀ ਹੱਥ ਇਹ ਹੁਣ ਬੀਬੀਆਂ ਦੇ ਪਾਸੇ ਨੂੰ ਇਸ਼ਾਰੇ ਕਰਦਾ ਹੈ ਇਸ਼ਾਰੇ ਕਰਦਾ ਇਹ ਅੰਨੇ ਲੋਕ ਹੈ ਜਿਹੜੇ ਨਹੀਂ ਨਹੀਂ ਸਹੀ ਗੱਲ ਸਾਰੀ ਦਿਹਾੜੀ ਵੀਡੀਓ ਬਣਾਉਂਦਾ ਰਹਿੰਦਾ ਬਾਬਾ ਜੀ ਸਮਝਾ ਗਈ ਇਹਦੇ ਸਾਰੇ ਇਸ਼ਾਰੇ ਵੀ ਮੈਂ ਇਹ ਬੋਲ ਕੇ ਵੇਖਾਂ ਕਿ ਅਗੋਂ ਮੇਰਾ ਕੋਈ ਵਿਰੋਧ ਕਰਦਾ ਕਿ ਨਹੀਂ ਕਰਦਾ ਕਰਦਾ ਜਿਹੜੇ ਦਾ ਸਕੂਲ ਨੇ ਉਹ ਛੱਡ ਜਾਣਗੇ ਤੇ ਜਿਵੇਂ ਉਹ ਸਰਸੇ ਵਾਲੇ ਕੋਲੇ ਜਾਂਦੀਆਂ ਹੈ ਤੇ ਉਹਨਾਂ ਦੇ ਪੈਸੇ ਦੇ ਕੋਠੀਆਂ ਚਾਹੀਦੀ ਉਹ ਵੇਲਾ ਸਰਸੇ ਵਾਲੀ ਮੈਨੂੰ ਇਸ ਗੱਲ ਦੀ ਮਕਾਲ ਵੀ ਵੇਖਿਆ ਕਿੱਡੀ ਸ਼ਰਮ ਵਾਲੀ ਗੱਲ ਪਾਪਾ ਤੂੰ ਸਾਨੂੰ ਚਲ ਭੈਣ ਸਾਡੇ ਕੋਲ ਬੈਠੀ ਹੈ ਵੱਡੀ ਕੀ ਕਰਦਾ ਜੱਫੀ ਪਾ ਕਿਸ ਦਾ ਕੀ ਕਰਦਾ ਕਿੱਡੀ ਸ਼ਰਮ ਵਾਲੀ ਗੱਲ ਹੈ ਨਹੀਂ ਮੈਂ ਤੈਨੂੰ ਪਤਾ ਹੀ ਨਹੀਂ ਉਹਦੇ ਕੋਲੇ ਕਰਲੀ ਆਪਦੀਆਂ ਗੁਫਾ ਚ ਭੇਜਣ ਆਪਦੇ ਜਿਹੜੇ ਉਹਨੂੰ ਮੱਥੇ ਟੇਕਦੇ ਆ ਉੱਥੇ ਜਿਹੜੇ ਬੀਜੇਪੀ ਵਾਲੇ ਉੱਥੇ ਆ ਕੇ ਬੰਦੇ ਆ ਗਏ ਕੁੜੀਆਂ ਉਹ ਗੱਲ ਦਾ ਮੈਨੂੰ ਨਹੀਂ ਪਤਾ ਤੁਸੀਂ ਚਲੋ ਪਹਿਲਾਂ ਮੈਨੂੰ ਗੁਫਾ ਦੇ ਦਰਸ਼ਨ ਕਰਾ ਦੇਣ ਨਾ ਤੇ ਫਿਰ ਐਨ ਜਮਾ ਤਾਰ ਜੂਗਾ ਤਾਰ ਜੇਗਾ ਵੋਟਾਂ ਮੰਗਦੇ ਨੇ ਤਾਰ ਜੂ ਨਾ ਬਾਬਾ ਜੀ ਫਤਿਹ ਬੁਲਾਈਏ ਹੁਣ ਫਿਰ
ਨਹੀਂ ਖੰਡੇ ਖੁੰਡੇ ਜੇ ਕਿਤੇ ਵਾਹ ਕੇ ਕਿਤੇ ਮੂਵੀ ਬਣਾਈ ਜਾਏ ਨਾ ਕੱਲੀ ਫਸੀ ਕੇ ਜਾਈ ਜਾਂਦੇ ਆ ਨਹੀਂ ਤੇ ਮਾੜਾ ਕੋਈ ਇਹ ਕਰ ਵਿਖਾ ਦਿਓ ਇਹ ਤਾਂ ਆਪਣੇ ਆ ਨਾ ਨਹੀਂ ਮੈਂ ਕਿਹਾ ਗੱਤਕਾ ਖੇਡ ਲਓ ਜੇ ਵੀ ਖੇਡਣਾ ਵਿਖਾ ਦਿਓ ਹੁਣ ਕੋਈ ਖੇਡਣ ਵਾਲਾ ਹੋਵੇਗਾ ਚਲੋ ਫਤਿਹ ਪੇ ਬੁਲਾਈਏ ਚਲੋ ਫੇਰ ਕਿਤੇ ਆਪਾਂ ਕਰਾਂਗੇ ਹੁਣ ਕੱਲੇ ਕੱਲੇ ਦਾ ਨਿੱਗ ਵੀ ਉਹ ਸਾਰੇ ਖੇਡਦੇ ਆ ਤੇ ਕਿਤੇ ਵਿਖਾਏ ਹਾਂ ਠੀਕ ਵੀ ਆਸੀ ਆ ਚੱਕੇ ਦੋਸਤ ਤੈਨੂੰ ਵਿਖਾਉਂਗਾ ਜਿੱਦ ਦਿਨ ਕੋਈ ਟਾਈਮ ਆ ਗਿਆ ਠੀਕ ਹੈ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਦੀ ਚੜ੍ਹਦੀ ਕਲਾ ਰੱਖੇ ਬਾਜਾ ਤੇ ਜਿੱਦਾਂ ਨਾ ਕਿਤੇ ਸਮਾਂ ਹੋ ਗਿਆ ਤੇ ਅੰਮ੍ਰਿਤਪਾਲ ਤੋਂ ਵਾਲੇ ਪਾਸੇ ਖਾਲਸੇ ਦਾ ਸੀਸ ਪਿਆ ਹੋਊਗਾ ਅੰਮ੍ਰਿਤਪਾਲ ਮੇਰਾ ਹੀਰਾ ਹੈ ਉਹ ਆਪਾਂ ਨੂੰ ਮਿਲਿਆ ਉਹਨੂੰ ਸਾਂਭ ਗਏ ਬਾਬਾ ਜਰਨੈਲ ਸਿੰਘ ਤੋਂ ਪਿੱਛੋਂ ਤੇ ਦੀਪ ਸਿੰਘ ਤੋਂ ਪਿੱਛੋਂ ਇਹ ਹੀਰਾ ਮਿਲਿਆ ਤੇ ਸਿੰਘੋ ਸਾਂਭ ਲੋ ਇਹਨੂੰ ਤੇ ਦੁਬਾਰੇ ਦੁਬਾਰੇ ਉਹਦੇ ਹੀਰੇ ਨਹੀਂ ਪੈਦਾ ਹੋਣੇ।